देश होते उन तक राज साहित्य दे वाले ना हो गई जिधर एरिया मैं टच करने लगे हो अभी तक इस हैंडर डायस्पोरे के बावत नहीं हुए कल मणि की गल शुरू इसी तरह खत्म होगी। प्रोफेसर बलकार सिंह और इतने बैठे होने थोड़ा जहा मैं हौसला दिता टाइटल पेपर का इंटरनेट सिख डायस्पोरा 1984 की गल करनी सौखी नहीं हैगी। असी सावे नहीं है 84 बाबत जो कोई गल कर लगता तो लेवल झट लग जाते हैं। मेरी बेनती है मैं तो जिस तरीके डायस्पोरा सिख डायस्पोरा यूज करता 84 समझने का यत्न किया। सीमा रेखा मैं निश्चित कदम आपके पेपर थी सिख डायस्पोरा पंजाबी डायस्पोरे का एक अहम हिस्सा ये हिस्सा इंटरनेट से बहुत कुछ कर रहे हैं वैबसाइट्स के हवाले न वीडियो डाटा डिस्कस नहीं कर रहे हैं सिर्फ रिटन डाटा। सिख डायस्पोरा भी 1984 बाबत एक तरीके नाल नहीं सोचता लिहाजा अलग अलग रामा प्राप्त ने इस खोज पत्र में जिहड़े विचार मैं पेश किए ने सिर्फ वैबसाइट्स के हवाले नाल ने लिहाजा इन्हां नूं संपूर्ण सिख डायस्पोरे की प्रतिनिधता करने वाले विचारों के रूप में ना प्रवान किया जाए। दूजी ते तीजी पीढ़ी की डिफरेंशिएशन इस इशू नूं लैके मैं बहुत डिटेल दे विच नहीं कर सकिया इहदी इह भी एक सीमा रेखा। मेरी मदद इस पेपर दे विच सब तो ज्यादा की है एक मैगजीन सिख फॉरमेशन ने इस तो बिना लेटेस्ट किताब सिख कौम हस्ती होने ते होर बहुत सारा मटीरियल इस पेपर दे विच मेरी हेल्प करता रहा। 84 तो भाव तुसी सारे जानते हो ऑपरेशन ब्लू स्टार ते दिल्ली दा ते होर भारत दे सूबयां विच होया कतलिआं ते उस तो बाद 10-12 साल पंजाब दे विच चली रहा है। इधरले पंजाबी प्रभावित होए उन्नी ही वड्डी तरह नाल उधरले पंजाबी प्रभावित होए। डिजिटल मीडिया ने इंटरनेट ने इस इशू नूं मिंटां सैकंड्स दे विच हुण सारी दुनिया दे विच फैला दित्ता। जदों चीज कोई एक बार इंटरनेट ते आ जांदी आ मुड़ के वह लगातार यात्रा करती रहती है बस उसके रूप बदलते हैं रंग बदलते हैं उद्देश बदलते हैं प्रकार बदलते हैं खत्म कदे नहीं होंगी है। डी टैरिफ भूगोलिक हदबंदियों तो मुक्त हो जाती इशू जो कोई चीज जो इंटरनेट से आती है तो हम मसला यह भी सिख डायस्पोरा 1984 लैके किस तरह की पॉलिटिक्स करता क्यों 28 साल बीत गए ने वो इस इशू नूं मानदिया नहीं पैण दिंदा है। सौ सैकड़े की गिणती वैबसाइट्स मौजूद ने मैं उसका जिक्र करूंगा थोड़िया जिन्हें चोन पियां दा ते बहुत लोग उन्होंने यात्रा करते हैं। मसला की है कि 1984 उन्होंने अपने इशू के तौर पर इंपोर्टेंट लगता जो उन्होंने कोई पॉलिटिक्स है। इसके पहला मुद्दा जो मैं सोचा वो ये भी जो डायस्पोरा सिख डायस्पोरा उत्थे मौजूद आ तां उहदी पहली जांदे ही इह चाहत हुंदी आ वी मैनूं उत्थों दी गोरी मुख धारा सत्कार वजों देखे रिस्पैक्ट वजों देखे इस चीज लई उह 1984 नूं यूज करदा अपनी वखरी आइडेंटिटी बनाउण लई 1984 नूं यूज करदा। दो तरह दीआं वैबसाइट्स अवेलेबल ने एक 9/11 तों पहलां दी दृष्टि नाल इक 9/11 तों बाद दी दृष्टि नाल जिहड़ियां पहलियां वालियां ने ਉਹਨਾਂ ਦੇ ਵਿੱਚ ਪ੍ਰਮੁੱਖ ਤੌਰ ਤੇ ਮੈਂ ਥੋੜੀਆਂ ਜ਼ਿਕਰ ਕਰਦਾ ਇੱਕ ਹੈਗੀ carnage84.com witness84.com insaf.org khalistan.am.com sikhsiyasat khalistan.net ਮੈਂ ਇਹਨਾਂ ਦੇ ਆਈਪੀ ਐਡਰੈਸ ਲੱਭਣ ਦਾ ਯਤਨ ਕੀਤਾ ਸੀ ਵੀ ਕਿੱਥੋਂ ਆਪਰੇਟ ਹੋਈਆਂ ਨੇ ਜਿੰਨੀਆਂ ਵੈਬਸਾਈਟਸ ਨੇ ਸਾਰੀਆਂ ਦੇ ਸਾਰੀਆਂ ਬਾਹਰੋਂ ਆਪਰੇਟ ਹੋ ਰਹੀਆਂ ਨੇ ਅਮਰੀਕਾ ਉਹਨਾਂ ਦਾ ਸਭ ਤੋਂ ਜ਼ਿਆਦਾ ਵੱਡਾ ਕੇਂਦਰ ਬਿੰਦੂ ਆ ਜਿਹੜੀਆਂ 9/11 ਤੋਂ ਬਾਅਦ ਵਾਲੀਆਂ ਨੇ ਉਹਨਾਂ ਦੇ ਵਿੱਚ ਮੁੱਖ ਤੌਰ ਤੇ sikhri.org sikhnet.com sikhcoalition.org sikhsforjustice.org hrw.org insaf.org united sikhs ਤੇ world sikh council ਜਿਹੜੀਆਂ ਪਿਛਲੀਆਂ ਦੋ ਨੇ ਇਹਨਾਂ ਦੇ ਵਿੱਚ 84 ਨਹੀਂ ਹੈਗਾ ਇਹ ਕਮਿਊਨਿਟੀ ਨੂੰ ਸਮਰਪਿਤ ਨੇ। ਤਾਂ ਸਭ ਤੋਂ ਪਹਿਲਾਂ 84 ਵਾਲੀਆਂ ਜਿਹੜੀਆਂ 9/11 ਤੋਂ ਪਹਿਲਾਂ ਵਾਲੀਆਂ ਨੇ ਉਹਨਾਂ ਦਾ ਜ਼ਿਕਰ ਕਰਦੇ ਹਾਂ ਆਪਾਂ। ਤਾਂ ਜਿਹੜਾ ਮੇਨ
ਉਹਨਾਂ ਤੇ ਉਭਾਰਿਆ ਜਾ ਰਿਹਾ ਉਹ ਇਹ ਆ ਵੀ ਅਸੀਂ ਸਿੱਖ ਇੰਡੀਆ ਦੇ ਵਿੱਚ ਸੁਰੱਖਿਅਤ ਨਹੀਂ ਹੈਗੇ, ਸਾਡੇ ਤੇ ਬਹੁਤ ਤਸ਼ੱਦਦ ਹੋਏ ਨੇ, ਅਸੀਂ ਮਜ਼ਲੂਮ ਆ। ਉਹਦੇ ਲਈ ਫੋਟੋ ਆਰਕਾਈਵਸ ਉਹਦੇ ਵਿੱਚ ਅਵੇਲੇਬਲ ਨੇ, ਟੋਰਚਰ ਬੋਡੀਜ਼, ਬੱਚਿਆਂ ਦੀਆਂ ਟੋਰਚਰ ਬੋਡੀਜ਼, ਵਿਮਨ ਦੇ ਰੇਪ ਦੇ ਟਾਈਟਲ ਹੇਟ ਬੋਡੀਜ਼, ਉਹਦੇ ਰਾਹੀਂ ਇਹ ਬਿੰਬ ਭਾਰਿਆ ਜਾ ਰਿਹਾ ਅਸੀਂ ਸੁਰੱਖਿਅਤ ਨਹੀਂ ਹੈਗੇ। ਜੇ ਅਸੀਂ ਕਿਤੇ ਸੁਰੱਖਿਅਤ ਹਾਂ ਤਾਂ ਤੁਹਾਡੀ ਕੰਟਰੀ ਦੇ ਵਿੱਚ ਸੁਰੱਖਿਅਤ ਹਾਂ, ਅਸੀਂ ਅਮੈਰੀਕਾ ਦੇ ਵਿੱਚ ਸੁਰੱਖਿਅਤ ਹਾਂ, ਤੁਸੀਂ ਸਾਨੂੰ ਆਸਰਾ ਦਿੰਦੇ ਹੋ। ਤਾਂ ਜਦੋਂ ਇਹ ਅਹਿਸਾਸ ਗੋਰੀ ਮੁੱਖ ਧਾਰਾ ਨੂੰ ਦਿੱਤਾ ਜਾਂਦਾ ਤਾਂ ਉਹ ਥੋੜੀ ਨਰਮ ਹੋ ਜਾਂਦੀ ਆ ਇਸ ਹਵਾਲੇ ਨਾਲ, ਅਸੀਂ ਇਸ ਘੱਟ ਗਿਣਤੀ ਨੂੰ ਪ੍ਰੋਟੈਕਟ ਕਰਨਾ, ਬਚਾਉਣਾ। ਇਸ ਤੋਂ ਬਿਨਾਂ ਜਿਹੜੀਆਂ ਇੰਟਰਨੈਸ਼ਨਲ ਸਮੀਕਰਨਾਂ ਨੇ ਉਹਦੇ ਵਿੱਚ ਵੀ ਇਹ ਗੱਲ ਅਦਾ ਹੋ ਜਾਂਦੀ ਆ, ਮਦਦਗਾਰ ਹੋ ਜਾਂਦੀ ਵੀ ਅਸੀਂ ਇਸ ਕਮਿਊਨਿਟੀ ਨੂੰ ਸੰਗਠਿਤ ਕਰੀਏ। ਜਦੋਂ ਉਹ ਦੂਜੇ ਨੂੰ ਮਜ਼ਲੂਮ ਹੋਣ ਦਾ ਬਿੰਬ ਪਸਾਰਦੇ ਆ ਤਾਂ ਇਸ ਰਾਹੀਂ ਉਹ ਖੁਦ ਵੀ ਸੰਗਠਿਤ ਹੋਣੇ ਸ਼ੁਰੂ ਹੋ ਜਾਂਦੇ ਬਤੌਰ ਕਮਿਊਨਿਟੀ। ਜਿਹੜੀ ਕਮਿਊਨਿਟੀ ਡਰ ਹੇਠ ਹੋਵੇ ਉਸਨੇ ਫਿਰ ਇਕੱਠੇ ਹੋਣਾ ਹੁੰਦਾ, ਤਾਂ ਦੂਜਾ ਜਿਹੜਾ ਪਰਪਸ ਸੋਲਵ ਕਰਦੇ ਆ ਉਹ 84 ਦੀਆਂ ਇਹਨਾਂ ਮਜ਼ਲੂਮੀਅਤ ਵਾਲੀਆਂ ਚੀਜ਼ਾਂ ਦੇ ਨਾਲ, ਉਹ ਹੈਗਾ ਵੀ ਅਸੀਂ ਹੁਣ ਕਿਉਂਕਿ ਅਸੁਰੱਖਿਅਤ ਆ ਇਸ ਕਰਕੇ ਸਾਨੂੰ ਇਕੱਠੇ ਹੋਣਾ ਚਾਹੀਦਾ। ਦੂਸਰੀ ਗੱਲ, ਉਹ ਸ਼ਹੀਦੀ ਨੂੰ ਪ੍ਰਚਾਰਦੇ ਆ, ਸ਼ਹੀਦੀ ਦੇ ਪ੍ਰਚਾਰ ਲਈ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਬਤੌਰ ਆਈਕਨ ਵਰਤਦੇ ਆ, ਤੇ ਉਸ ਸ਼ਹੀਦੀ ਦੇ ਬਿੰਬ ਰਾਹੀਂ ਉਹ ਆਪਦੇ ਆਪ ਨੂੰ ਸਮਝਾਉਂਦੇ ਆ ਵੀ ਅਸੀਂ ਉਹ ਕੌਮ ਆ ਜਿਹੜੀ ਕਿਸੇ ਵੀ ਵੱਡੀ ਤੋਂ ਵੱਡੀ ਮੁਸੀਬਤ ਸਾਹਮਣੇ ਗੋਡੇ ਨਹੀਂ ਟੇਕਦੀ ਹੈਗੀ। ਤਾਂ ਉਹਨਾਂ ਦੇ ਅੰਦਰ ਇਹ ਗੱਲ ਉਹਨਾਂ ਨੂੰ ਥੋੜਾ ਤਕੜਾ ਕਰਦੀ ਆ, ਸਵੈ ਮਾਣ ਨਾਲ ਭਰਦੀ ਆ। ਇਸ ਤੋਂ ਬਿਨਾਂ ਜਿਹੜਾ ਹੀਰੋਇਜ਼ਮ ਆ ਜਿਹਦੇ ਨਾਲ ਹਿੰਸਾ ਜੁੜੀ ਹੋਈ ਉਹ ਵੈਸੇ ਦੁਨੀਆਂ ਭਰ ਦੇ ਵਿੱਚ ਪ੍ਰਚਲਿਤ ਆ, ਉਹ ਜਦੋਂ ਹਿੰਸਾ ਤੇ ਹੀਰੋਇਜ਼ਮ ਜੁੜਦਾ ਤਾਂ ਆਕਰਸ਼ਣ ਜਿਹੜਾ ਉਹ ਹੋਰ ਬਹੁਤ ਵੱਧ ਜਾਂਦਾ। ਤੁਹਾਨੂੰ ਸਾਰਿਆਂ ਨੂੰ ਉਸ ਗੱਲ ਦਾ ਘਟਨਾ ਦਾ ਪਤਾ ਹੋਣਾ, ਜਦੋਂ ਕੁਛ ਬੱਚਿਆਂ ਨੇ ਉੱਥੇ ਸਕੂਲ ਦੇ ਵਿੱਚ ਖਾਲਿਸਤਾਨ ਦੀਆਂ ਟੀ ਸ਼ਰਟਸ ਪਾ ਕੇ ਜੈਕਟਸ ਪਾ ਕੇ ਗਏ ਸੀ, ਤੇ ਉਹਨਾਂ ਨੇ ਉੱਥੇ ਇਸ ਗੱਲ ਨੂੰ ਖਾਸਾ ਪ੍ਰਚਾਰਿਆ, ਕਾਫੀ ਵੱਡਾ ਇਸ਼ੂ ਬਣ ਗਿਆ ਸੀ ਉੱਥੇ। ਤਾਂ ਇਹ ਜਿਹੜਾ ਦੂਸਰਾ ਇਸ਼ੂ ਆ ਮਾਰਟਡਮ ਵਾਲਾ, ਉਹਦੇ ਨਾਲ ਪਹਿਲਾਂ ਆਪਦੇ ਆਪ ਨੂੰ ਸਪੋਰਟ ਕਰਦੇ, ਫਿਰ ਉਹ ਜਿਹੜੀ ਗੋਰੀ ਕਮਿਊਨਿਟੀ ਆ 89 11 ਤੋਂ ਪਹਿਲਾਂ ਵੀ ਅਸੀਂ ਇਸ ਤਰ੍ਹਾਂ ਦੀ ਮਾਰਸ਼ਲ ਕੌਮ ਆ, ਤੁਸੀਂ ਸਾਨੂੰ ਰਿਸਪੈਕਟ ਨਾਲ ਦੇਖੋ ਤੇ ਰਿਸਪੈਕਟ ਦਿਓ। 9/11 ਵਾਪਰਨ ਨਾਲ ਬਹੁਤ ਕੁਛ ਬਦਲ ਜਾਂਦਾ। ਉਹ ਅਮੈਰੀਕਾ ਜਿਹੜਾ ਲੱਗਦਾ ਸੀ ਵੀ ਅਸੀਂ ਇੱਥੇ ਸੁਰੱਖਿਅਤ ਆ, ਸਾਡੀ ਹੋਂਦ ਨੂੰ ਕੋਈ ਖਤਰਾ ਨਹੀਂ, ਉਹੀ ਅਮੈਰੀਕਾ ਪਰਾਇਆ ਲੱਗਣ ਲੱਗ ਜਾਂਦਾ। ਇੱਥੋਂ ਅਮੈਰੀਕਾ ਗਏ ਸੀ, ਅਮੈਰੀਕਾ ਤੋਂ ਕਿੱਥੇ ਜਾਣ, ਮਸਲਾ ਵੱਡਾ ਖੜਾ ਹੋ ਜਾਂਦਾ। ਪੱਗ ਸੰਕਟ ਦਾ ਕਾਰਨ ਬਣ ਜਾਂਦੀ ਆ। ਸਭ ਤੋਂ ਪਹਿਲੀ ਹੱਤਿਆ ਬਲਵੀਰ ਸਿੰਘ ਸੋਢੀ ਦੀ ਹੁੰਦੀ ਹੈ, ਜਿਹੜਾ ਇੱਕ ਸਿੱਖ ਆ, ਉਹਨਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਮੁਸਲਿਮ ਕੌਣ ਆ ਤੇ ਸਿੱਖ ਕੌਣ ਆ, ਉਹ ਫਰਕ ਨਹੀਂ ਕਰ ਪਾਉਂਦੇ ਹੈਗੇ। ਜਦੋਂ ਪੱਗ ਨੂੰ ਅਸੁਰੱਖਿਅਤਾ ਹੁੰਦੀ ਆ ਤਾਂ ਪੱਗ ਜ਼ਿਆਦਾ ਇੰਪੋਰਟੈਂਟ ਹੋ ਜਾਂਦੀ। ਸਧਾਰਨ ਸਥਿਤੀਆਂ ਦੇ ਵਿੱਚ ਸ਼ਾਇਦ ਪੱਗ ਉਨੀ ਇੰਪੋਰਟੈਂਟ ਸੀ, ਪਰ ਜਿਉਂ ਹੀ ਪੱਗ ਕਰਕੇ ਖਤਰੇ ਹੋਣੇ ਸ਼ੁਰੂ ਹੁੰਦੇ ਆ, ਆਈਡੈਂਟੀ ਦੇ ਲਈ ਪੱਗ ਦਾ ਸਾਹਮਣੇ ਆ ਜਾਂਦੀ ਹੈ। ਤੇ ਇੱਕ ਖਿੱਤਾ ਉਸ ਤਰ੍ਹਾਂ ਦਾ ਸਿੱਖ ਡਾਇਸਪੋਰਾ ਦੇ ਵਿੱਚ ਜਿਹੜਾ ਆਪਦੀ ਆਈਡੈਂਟੀ ਲਈ ਕੁਛ ਵੀ ਕਰ ਗੁਜ਼ਰਨ ਲਈ ਤਿਆਰ ਹੋ ਜਾਂਦਾ। ਫਿਰ 9/11 ਤੋਂ ਬਾਅਦ ਉਹ ਨਵੇਂ ਤਰੀਕੇ ਨਾਲ 84 ਨੂੰ ਵਿਉਂਤਦੇ ਆ। ਮਜ਼ਲੂਮ ਵਾਲਾ ਇਸ਼ੂ ਉਵੇਂ ਜਿਵੇਂ ਰਹਿੰਦਾ, ਪਰ ਪਿੰਡਰਾਂ ਵਾਲੇ ਤੇ ਇਸ ਤਰ੍ਹਾਂ ਦੀ ਛਵੀ ਵਾਲੇ ਸਾਰੇ ਬਿੰਬ ਉੱਥੋਂ ਹਟਾ ਲਏ ਜਾਂਦੇ ਆ ਹੌਲੀ ਹੌਲੀ, ਜਿਹੜੇ ਇਹ ਸਮਝਾਉਂਦੇ ਹੋਣ ਵੀ ਅਸੀਂ ਮਾਰਸ਼ਲ ਆ, ਖਾੜਕੂ ਆ, ਅਸੀਂ ਮਿਲੀਟੈਂਟ ਰਹੇ। ਕਿਉਂਕਿ ਹੁਣ ਉਹ ਕੋਈ ਵੀ ਚਿੰਨ ਜਿਹੜਾ ਇਸ ਤਰ੍ਹਾਂ ਦਾ ਦਰਸਾਉਂਦਾ ਹੋਵੇ ਉਹਨਾਂ ਨੂੰ ਜਾ ਕੇ ਉਸਾਮਾ ਬਿਨ ਲਾਦਨ ਦੇ ਨਾਲ ਜੋੜ ਦਿੰਦਾ। ਤਾਂ ਸਾਈਟ ਦੇ ਉੱਪਰੋਂ ਸਾਰੀਆਂ ਜਿਹੜੀਆਂ ਚੀਜ਼ਾਂ ਸੀ ਭਿੰਡਰਾਂ ਵਾਲਿਆਂ ਦੀਆਂ ਉਹ ਹੌਲੀ ਹੌਲੀ, ਨੈਗੇਟਿਵ ਕੁਛ ਨਹੀਂ ਹੈਗਾ, ਇੱਕ ਵੀ ਚੀਜ਼ ਨੈਗੇਟਿਵ ਨਹੀਂ ਹੈਗੀ, ਪਰ ਹੌਲੀ ਹੌਲੀ ਉਹ ਬਿੰਬ ਜਿਹੜੇ ਨੇ ਉਹ ਗਾਇਬ ਹੋਣੇ ਸ਼ੁਰੂ ਹੋ ਜਾਂਦੇ ਨੇ ਉੱਥੋਂ। ਇੱਕ ਹੋਰ ਬੜਾ ਇੰਟਰਸਟਿੰਗ ਮਸਲਾ, ਸਿੱਖਸ ਫਾਰ ਜਸਟਿਸ ਤੇ ਇੱਕ ਦੋ ਸਾਈਟਸ ਨੇ ਬਹੁਤ ਵੱਡਾ ਕੰਮ ਕੀਤਾ ਕਮਿਊਨਿਟੀ ਤੇ, ਉਹਨਾਂ ਨੇ ਉੱਥੇ ਵੀਡੀਓਜ਼ ਪਾਈਆਂ ਹੋਈਆਂ ਵੀ ਅਸੀਂ ਕੌਣ ਸਿੱਖ ਕੌਣ। ਉੱਥੇ ਲਿਖਿਆ ਹੋਇਆ ਫਾਰ ਅਮੈਰੀਕਨ ਐਂਡ ਫਾਰ ਅਦਰ ਵਰਲਡ, ਉਹ ਫ੍ਰੈਂਚ ਦੇ ਵਿੱਚ ਵੀ ਨੇ ਵੀ ਸਿੱਖ ਕੌਣ ਨੇ। ਤਾਂ ਜਦੋਂ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਆ ਜਿਹਦੇ ਵਿੱਚ ਸਿੱਖਾਂ ਬਾਰੇ ਦੱਸਦੇ ਆ, ਤਾਂ ਕਿਤੇ ਵੀ ਤਮਾਮ ਜਿੰਨਾ ਪੇਸ਼ ਕਰ ਰਹੇ ਨੇ ਇਹ ਜ਼ਿਕਰ ਨਹੀਂ ਹੈਗਾ ਵੀ ਅਸੀਂ ਜਿਹੜਾ ਮੁਸਲਿਮ ਉੱਥੇ ਡਾਇਸਪੋਰਾ ਉਹਦੇ ਪ੍ਰਤੀ ਕੋਈ ਹਾ ਦਾ ਨਾਰਾ ਮਾਰ ਸਕੀਏ। ਹਾ ਦਾ ਨਾਰਾ ਮੈਂ ਕੌਮਿਆਂ 'ਚ ਯੂਜ਼ ਕਰ ਰਿਹਾ, ਕੋਈ ਸਪੋਰਟ ਨਹੀਂ ਹੈਗੀ, ਸਿਰਫ ਇਹ ਆ ਇਹ ਸਜਾਇਆ ਜਾ ਰਿਹਾ ਅਸੀਂ ਉਹ ਨਹੀਂ ਜਿਹਨਾਂ ਦੀ ਤੁਹਾਨੂੰ ਤਲਾਸ਼ ਹੈ, ਉਹ ਕੋਈ ਹੋਰ ਨੇ, ਉਹਨਾਂ ਬਾਰੇ ਤੁਸੀਂ ਜੋ ਮਰਜ਼ੀ ਕਰੋ। ਤਾਂ ਜਿਹੜੀ ਸਾਡੇ ਸੀ ਵੀ ਦੂਜੇ ਲਈ ਮਾਰ ਮਿਟਣ ਵਾਲੀ ਕਦਮ, ਉਹ ਮਤਲਬ ਇੱਧਰ ਇੱਥੋਂ ਆਪਦੇ ਆਪ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਕਿਤੇ ਪਿੱਛੇ ਰਹਿ ਜਾਂਦੀ ਆ। ਹੋਮਲੈਂਡ ਦਾ ਮਸਲਾ 84 ਤੋਂ ਪਹਿਲਾਂ ਨਹੀਂ ਸੀ, ਡਾਕਟਰ ਦਰਸ਼ਨ ਸਿੰਘ ਤਾਦਲਾ ਦੀ ਕੋਰਟ ਆ, ਉਸ ਤੋਂ ਪਹਿਲਾਂ ਉਹ ਇੰਡੀਆ ਨੂੰ ਹੀ ਆਪਦੀ ਹੋਮਲੈਂਡ ਸਮਝਦੇ ਸੀ।
84 ਦੇ ਵਿੱਚ ਗੁਰੂ ਘਰ ਤੇ ਹਮਲਾ ਹੁੰਦਾ ਤੇ ਉਹਨੂੰ ਲੱਗਣ ਲੱਗਦਾ ਵੀ ਇੰਡੀਆ ਸਾਡੀ ਹੋਮਲੈਂਡ ਨਹੀਂ ਹੈਗੀ। ਉਹ 84 ਤੋਂ ਫੌਰਨ ਬਾਅਦ ਉਹ ਇੱਕ ਖਿੱਤੇ ਦੀ ਭੂਗੋਲਿਕ ਖਿੱਤੇ ਦੀ ਕਲਪਨਾ ਕਰਦੇ ਆ, ਪਰ ਜਦੋਂ 9/11 ਵਰਤਦਾ ਤੇ ਟਾਈਮ ਹੌਲੀ ਹੌਲੀ ਬੀਤਦਾ ਜਾਂਦਾ ਤਾਂ ਭੂਗੋਲਿਕ ਖਿੱਤੇ ਵਾਲੀ ਗੱਲ ਪਿੱਛੇ ਰਹਿ ਜਾਂਦੀ ਹੈ, ਸੰਭਵ ਨਹੀਂ ਜਾਪਦੀ ਹੈਗੀ। ਤਾਂ ਡਿਜੀਟਲ ਡਾਇਸਪੋਰਾ ਦੇ ਹਵਾਲੇ ਨਾਲ, ਜਿਹੜੀ ਇੰਟਰਨੈਟ ਦੇ ਹਵਾਲੇ ਨਾਲ, ਉਹ ਇੱਕ ਇਸ ਤਰ੍ਹਾਂ ਦੀ ਕਮਿਊਨਿਟੀ ਦੀ ਸਿਰਜਣਾ ਕਰਦੇ ਆ, ਵੈਬਸਾਈਟਸ ਦੇ ਹਵਾਲੇ ਨਾਲ, ਵੀਡੀਓਜ਼ ਦੇ ਹਵਾਲੇ ਨਾਲ, ਜਿਹੜੀ ਇੰਟਰਨੈਟ ਤੇ ਸਿਰਜੀ ਜਾ ਰਹੀ ਹੈ, ਜਿਹੜੀ ਸਾਈਬਰ ਸਪੇਸ ਤੇ ਸਿਰਜੀ ਜਾ ਰਹੀ ਹੈ, ਉਹ ਉੱਥੇ ਹੀ ਇੱਕ ਦੂਜੇ ਨਾਲ ਲਿੰਕ ਅਪ ਕਰ ਰਹੇ ਨੇ। ਜਿਹੜੇ ਉਹਨਾਂ ਨਾਲ ਕਿਤੇ ਧੱਕਾ ਹੁੰਦਾ, ਕਿਤੇ ਪੱਗ ਕਰਕੇ ਕਿਸੇ ਹੋਰ ਉਹਦੀ ਰਿਪੋਰਟਿੰਗ ਹੁੰਦੀ ਆ, ਉੱਥੋਂ ਉਹਨਾਂ ਲਈ ਜਿਹੜੀ ਮਾਇਕ ਸਹਾਇਤਾ ਵੀ ਜਾਂਦੀ ਆ, ਕਾਨੂੰਨੀ ਸਹਾਇਤਾ ਵੀ ਜਾਂਦੀ ਆ। ਜ਼ਿਕਰ ਵੀ ਹੋਇਆ ਯੂਨਾਈਟਿਡ ਸਿੱਖਸ ਦਾ ਜਦੋਂ ਗਏ ਸੀ ਉੱਥੇ, ਫਿਰ ਉਹਨਾਂ ਨੇ ਹੈਲਪ ਕੀਤੀ ਤੇ ਉਹ ਜਿਹੜੀ ਮਦਦ ਸੀ ਉਹ ਪਹੁੰਚਦੀ ਹੋਈ। ਤਾਂ ਇੱਕ ਤਰ੍ਹਾਂ ਦੀ ਡਾਇਸਪੋਰੇ ਨੇ ਇੱਕ ਤਰ੍ਹਾਂ ਦੀ ਸਪੇਸ ਆਪਦੇ ਲਈ ਇੰਟਰਨੈਟ ਤੇ ਸਿਰਜ ਲਈ ਆ, ਜਿਹੜੀ ਉਸ ਨੂੰ ਹੋਮਲੈਂਡ ਵਰਗਾ ਅਹਿਸਾਸ ਦਿੰਦੀ ਹੈ, ਜੋ ਅਸਲੀ ਜ਼ਿੰਦਗੀ ਚ ਨਹੀਂ ਕਰ ਸਕਦੇ ਹੈਗੇ, ਉਹ ਇੰਟਰਨੈਟ ਤੇ ਬੈਠ ਕੇ ਇੱਕ ਦੂਜੇ ਨਾਲ ਲਿੰਕ ਅਪਸ ਦੇ ਵਿੱਚ ਕਰਦੇ ਆ, ਤੇ ਇੱਕ ਵੱਖਰੀ ਤਰ੍ਹਾਂ ਦਾ ਹੋਮਲੈਂਡ ਜਿਹੜਾ ਉਹ ਉੱਥੇ ਸਿਰਜਿਆ ਜਾ ਰਿਹਾ। ਬਸ ਮੈਂ ਇੱਕ ਦੋ ਗੱਲਾਂ ਹੋਰ ਕਰਨੀਆਂ ਨੇ। ਇੱਕ ਗੱਲ ਬਹੁਤ ਇੰਪੋਰਟੈਂਟ ਵੀ ਇੰਨਾ ਕੁਛ ਸਿਰਜਿਆ ਜਾ ਰਿਹਾ, ਇੰਨਾ ਕੁਛ ਆ ਰਿਹਾ, ਇੰਨੀਆਂ ਕਰੁਣਾਮਈ ਵੀਡੀਓਜ਼ ਨੇ ਉੱਥੇ ਵੀ, ਤੁਸੀਂ ਛੇਤੀ ਕਿਤੇ ਖੜਾ ਨਹੀਂ ਛਡਾ ਸਕਦੇ ਬਤੌਰ ਪੰਜਾਬੀ ਜਾਂ ਸਿੱਖ ਹੋਣ ਦੇ ਨਾਤੇ। ਜਿੰਨਾ ਮਰਜ਼ੀ ਕਹੀ ਜਾਈਏ, ਤੁਹਾਨੂੰ ਜਦੋਂ ਆਪਰੇਸ਼ਨ ਬਲੂ ਸਟਾਰ ਦਿਖਾਉਂਦੇ ਆ ਤੇ ਉੱਥੇ ਤਾਂ ਸਾਡੇ ਮਨ ਨੂੰ ਕੁਛ ਹੁੰਦਾ। ਤਾਂ ਮਸਲਾ ਇਹ ਵੀ ਕੀ ਪੰਜਾਬ ਦਾ ਦੁਖੀ ਆ ਕਿ ਦਰਦੀ ਆ ਸਿੱਖ ਡਾਇਸਪੋਰਾ, ਜਦੋਂ ਇਸ ਤਰੀਕੇ ਨਾਲ ਕਰ ਰਿਹਾ ਕਿ ਪੰਜਾਬ ਦੇ ਵਿਰੁੱਧ ਭੁਗਤ ਰਿਹਾ ਜਾਂ ਪੰਜਾਬ ਦੇ ਹੱਕ ਚ ਭੁਗਤ ਰਿਹਾ। ਹਿੰਸਾ ਦੀ ਪੂਜਾ ਕਰਨ ਵਾਲੇ ਇੱਧਰ ਵੀ ਘੱਟ ਨਹੀਂ ਹੈਗੇ, ਉੱਧਰ ਵੀ ਘੱਟ ਨਹੀਂ ਹੈਗੇ। ਜਦੋਂ ਹਿੰਸਾ ਦੀ ਗੱਲ ਆਉਂਦੀ ਆ ਤਾਂ ਡਾਕਟਰ ਵਿਕਾਸ ਸਿੰਘ ਹੋਰਾਂ ਨੇ ਜ਼ਿਕਰ ਕੀਤਾ ਸੀ ਕਿਤਾਬ ਚ ਵੀ, ਮੈਂ ਉਸ ਚੀਜ਼ ਦੀ ਸਪੋਰਟ ਨਹੀਂ ਕਰਦਾ ਜਿਸ ਚ ਮੇਰਾ ਮੁੰਡਾ ਨਾ ਜਾ ਸਕੇ, ਜਿਸ ਲਹਿਰ ਦੇ ਵਿੱਚ ਜਾ ਸਕੇ। ਅਸੀਂ ਹਿੰਸਾ ਦੇ ਤਾਂ ਕੋਈ ਵੀ ਪੁਜਾਰੀ ਨਹੀਂ ਬੈਠਾ ਇੱਥੇ, ਪਰ ਮਸਲਾ ਇਹ ਹੈ ਵੀ ਕੀ ਹਿੰਸਾ ਦੀ ਗੱਲ ਕਰਕੇ ਅਸੀਂ 84 ਬਾਬਤ ਗੱਲ ਕਰਨੀ ਬੰਦ ਕਰ ਦਈਏ? ਕੀ ਜਿਸ ਤਰ੍ਹਾਂ ਅਸੀਂ ਹੁਣ ਚੁੱਪ ਬੈਠੇ ਹਾਂ, ਸੈਮੀਨਾਰ ਗੁਜ਼ਰ ਗਿਆ, ਸਾਰਾ ਕੁਛ ਹੋ ਗਿਆ, ਇੱਕ ਵੀ ਜ਼ਿਕਰ ਨਹੀਂ ਆਇਆ ਜਦੋਂ ਕਿ ਸਿੱਖ ਡਾਇਸਪੋਰਾ, ਸਿੱਖ ਆਇਡੈਂਟੀ, ਉਹਦੇ ਨਾਲ 84 ਦਾ ਮਸਲਾ ਇੱਕ ਆਪਦੇ ਆਪ ਚ ਬਹੁਤ ਇੰਪੋਰਟੈਂਟ ਇਸ਼ੂ ਆ। ਸੋ ਉਸ ਹਿੱਸੇ ਨੂੰ ਛੱਡਦਿਆਂ ਹੋਇਆ ਜਿਹੜਾ ਹਲੇ ਵੀ ਹਿੰਸਾ ਨੂੰ ਪ੍ਰਚਾਰੀ ਜਾ ਰਿਹਾ, ਉਸ ਹਿੱਸੇ ਨੂੰ ਛੱਡ ਕੇ ਜਿੰਨਾ ਕੰਮ ਹੋਇਆ ਉਹ ਬਹੁਤ ਸਲਾਹੁਣਯੋਗ ਹੈ। ਸਿੱਖਸ ਫਾਰ ਜਸਟਿਸ ਨੇ 84 ਦਿੱਲੀ ਜੈਨੋਸਾਈਡ ਨੂੰ ਲੈ ਕੇ ਜਿੰਨਾ ਡਾਟਾ, ਜਿੰਨੀਆਂ ਚੀਜ਼ਾਂ ਅਵੇਲੇਬਲ ਕਰਵਾਈਆਂ ਨੇ, ਜਿੰਨਾ ਡਾਟਾ ਅਵੇਲੇਬਲ ਕਰਾਇਆ ਉਹ ਹੈਰਾਨਕ ਹੋਣਾ। ਅਸੀਂ ਇੱਥੇ ਉਹਦਾ 5% ਵੀ ਡਾਟਾ ਨਹੀਂ ਇਕੱਠਾ ਕਰ ਸਕਦੇ। ਤੁਸੀਂ ਸਿੱਖਸ ਫਾਰ ਜਸਟਿਸ ਦੀ ਸਾਈਟ ਤੇ ਜਾਓ, ਉਹਨਾਂ ਨੇ ਦਿੱਲੀ ਚ ਕੀ ਹੋਇਆ, ਬਿਹਾਰ ਚ ਕੀ ਹੋਇਆ, ਕਾਨਪੁਰ ਚ ਕੀ ਹੋਇਆ, ਕਿੰਨੇ ਕੇਸ ਲੜੇ ਗਏ, ਕਿੰਨੀਆਂ ਇਨਕੁਆਇਰੀ ਪੈਨਲ ਬੈਠੇ, ਕੀ ਕੁਛ ਵਾਪਰਿਆ, ਉਹਦਾ ਅਸੀਂ ਉੱਥੇ ਕੀ ਕਰ ਰਹੇ ਹਾਂ। ਤੇ ਮੈਂ ਇੱਕ ਹੋਰ ਮੇਰੇ ਮਨ ਚ ਗੱਲ ਆ ਗਈ, ਮੈਂ ਪਿਛਲੇ 15 ਦਿਨ ਦੇ ਅਖਬਾਰ ਦੇਖ ਰਿਹਾ, ਹਰ ਤੀਜੇ ਜਾਂ ਦੂਜੇ ਦਿਨ ਇਸ ਤਰ੍ਹਾਂ ਦੀ ਕੋਈ ਨਾ ਕੋਈ ਚੀਜ਼ ਵਾਪਰਦੀ ਜਿਹਦੇ ਵਿੱਚ 84 ਦਾ ਜ਼ਿਕਰ ਹੁੰਦਾ। ਪਰ ਕੌਣ ਚੁੱਪ ਬੈਠਾ? ਇੱਕ ਕ੍ਰੀਏਟਿਵ ਰਾਈਟਰ, ਇੱਕ ਚਿੰਤਕ। ਨਿਊਜ਼ ਆ ਰਹੀਆਂ ਨੇ, ਕੋਈ ਕਹਿ ਰਿਹਾ ਸੀ, ਇੱਕ ਚਿੰਤਕ ਮੇਰੇ ਨਾਲ ਗੱਲ ਕਰਦਾ ਹੋਇਆ ਕਹਿੰਦਾ, ਜੇ ਇਹ ਸਾਡੀ ਲੋੜ ਦਾ ਹਿੱਸਾ ਨਹੀਂ ਬਣਦਾ ਜੋ ਸਾਡੇ ਨਾਲ ਹੋਇਆ, ਤਾਂ ਅਸੀਂ ਬਹੁਤ ਕੁਛ ਗੁਆ ਰਹੇ ਹੋਵਾਂਗੇ। ਜਿਹੜੇ ਸੰਕਟ ਸਮੇਂ ਹੁੰਦੇ ਆ ਉਹ ਤੁਹਾਨੂੰ ਸੁੰਨ ਕਰ ਦਿੰਦੇ ਆ, ਤੇ ਸੁੰਨ ਦੇ ਵਿੱਚੋਂ ਤੁਸੀਂ ਸੋਚਣ ਵੱਲ ਨੂੰ ਤੁਰਦੇ ਹੁੰਦੇ ਆ। ਯਹੂਦੀਆਂ ਨੇ ਆਪਣੇ ਆਪ ਨੂੰ ਸਿਰਜ ਲਿਆ ਕਿਉਂਕਿ ਉਹਨਾਂ ਨੇ ਹੋਲੋਕਾਸਟ ਤੇ ਕੰਟੈਂਪਲੇਟ ਕੀਤਾ, ਉਹਦੇ ਤੇ ਗੱਲਾਂ ਕੀਤੀਆਂ, ਸੈਂਕੜੇ ਫਿਲਮਾਂ ਬਣਾਤੀਆਂ, ਹਜ਼ਾਰਾਂ ਦੀਆਂ ਕਿਤਾਬਾਂ ਦੇ ਵਿੱਚ ਉਹਨਾਂ ਨੇ ਹਜ਼ਾਰਾਂ ਦੀ ਗਿਣਤੀ ਚ ਕਿਤਾਬਾਂ ਲਿਖਤੀਆਂ। ਸੋ ਉਹਨਾਂ ਨੇ ਉਸ ਚੀਜ਼ ਨੂੰ, ਉਸ ਈਵੈਂਟ ਨੂੰ, ਉਸ ਟਰੋਮੇ ਨੂੰ ਵਰਤਿਆ ਆਪਣੇ ਆਪ ਨੂੰ ਸਿਰਜਣ ਲਈ, ਆਪਦੇ ਆਪ ਨੂੰ ਪੁਨਰ ਪਰਿਭਾਸ਼ਿਤ ਕਰਨ ਲਈ। ਟਰੋਮੇ ਤੋਂ ਬਿਨਾਂ ਅਸੀਂ ਜਿੰਨਾ ਦੇਰ ਸੰਕਟ ਨਹੀਂ ਆਉਂਦੇ ਅਸੀਂ ਆਪਣੇ ਆਪ ਬਾਰੇ ਸੋਚਦੇ ਨਹੀਂ ਹੈਗੇ। ਸੋ ਇਸ ਲਿਹਾਜ਼ ਨਾਲ 84 ਸਾਡੇ ਲਈ ਇੰਪੋਰਟੈਂਟ ਬਣ ਜਾਂਦਾ, ਤੇ ਸਿੱਖ ਡਾਇਸਪੋਰੇ ਦੇ ਇੱਕ ਹਿੱਸੇ ਨੂੰ ਛੱਡ ਕੇ ਉਹਨਾਂ ਨੇ ਜਿਹੜਾ ਕੰਮ ਕੀਤਾ ਉਹ ਮੇਰੀ ਚਾਚੇ ਪੰਜਾਬ ਦੇ ਹਿੱਤਾਂ ਚ ਆ, ਪੰਜਾਬ ਦੇ ਵਿਰੋਧ ਚ ਨਹੀਂ ਹੈਗਾ। ਪਰ 1984 ਦਾ ਜਿਹੜਾ ਸੱਚ ਸਿੱਖ ਡਾਇਸਪੋਰਾ ਅਵੇਲੇਬਲ ਕਰਾ ਰਿਹਾ ਉਹ ਕੇਵਲ ਇੱਕ ਸੱਚ ਨਹੀਂ ਹੈਗਾ, ਉਸ ਦੇ ਸਮਾਨਾਂਤਰ ਹੋਰ ਬਹੁਤ ਸਾਰੇ ਸੱਚ ਮੌਜੂਦ ਨੇ ਤੇ ਸੱਚ ਸਿਰਜੇ ਜਾ ਸਕਦੇ ਨੇ। ਉਹ ਸੱਚ ਇੱਧਰਲੇ ਪੰਜਾਬ ਨੇ ਸਿਰਜਣੇ ਨੇ, ਪਰ ਇੱਧਰਲੇ ਪੰਜਾਬ ਦਾ ਮਸਲਾ ਇਹ ਆ ਵੀ ਜਦੋਂ 84 ਦੀ ਗੱਲ ਹੁੰਦੀ ਆ ਤਾਂ ਹੌਲੀ ਹੌਲੀ ਸੰਵਾਦ ਸ਼ੁਰੂ ਹੁੰਦਾ, ਸੰਵਾਦ ਤੋਂ ਗੱਲ ਥੋੜੀ ਤਲਖ ਹੋ ਜਾਂਦੀ ਆ, ਤਲਖ ਤੋਂ ਤੋਮਤਾ ਦੇ ਉੱਪਰ ਉਤਰੇ ਆਉਂਦੀ ਆ, ਤੋਮਤਾ ਦੇ ਆ ਕੇ ਬੰਦ ਹੋ ਜਾਂਦੀ ਆ, ਅਸੀਂ ਸਾਵੇਂ ਨਹੀਂ ਰਹਿੰਦੇ। 84 ਪੰਜਾਬ ਦੇ ਅੰਦਰ ਗੰਢ ਮਾਰੀ ਬੈਠਾ, ਜਿੰਨੀ ਦੇਰ ਗੰਢ ਮਾਰੀ ਬੈਠਾ ਉਹਦੀ ਕੰਟੀਨਿਊਟੀ ਬਣੀ ਰਹੂਗੀ, ਇੱਥੇ ਨਹੀਂ ਕੰਟੀਨਿਊਟੀ ਬਣੂਗੀ, ਗੁਜਰਾਤ ਦੇ ਵਿੱਚ ਬਣ ਜੂਗੀ, ਨਹੀਂ ਤਾਂ ਬੰਬੇ ਦੇ ਵਿੱਚ ਬਣ ਜੂਗੀ। ਅਸਲ ਚ ਪੰਜਾਬ ਨੂੰ ਸਮਝਣਾ ਕੇਵਲ ਸਿੱਖ ਮਸਲੇ ਨੂੰ ਸਮਝਣਾ ਨਹੀਂ ਹੈਗਾ, ਜਿਹੜੀ ਸੈਕੂਲਰ ਸਟੇਟ ਆ ਇੰਡੀਆ ਦੀ ਉਹਨੂੰ ਵੀ ਸਮਝਣਾ ਲਾਜ਼ਮੀ ਹੈ।
जिदे कारण कुड़ी मनोरिटी इन्ने गुस्से दे विच आ जांदी आ वी एकदम चक के मुंडे जिहड़े असीं माड़ा जिहा लाण तों आपदी जान लई इन्ने खतरनाक महसूस करदे आ इन्ना तपाया जांदा किसे मौके ते वी उठ के उह अपने आप नूं मारन तुर पैंदे आ। उस स्टेट नूं समझना वी जरूरी आ वी आखिर जिहड़ी आ सैकुलर स्टेट दी मिथ आ इह किन्नी क वाजिब आ ते इहदे पिछे की कुछ चल रहा। अंतम पैरा मैं पढ़ देना ते बस गल खत्म कर देना। सिख मन अंदर अजकल 84 नूं भुल जाना यह सवाल के 84 नूं भुल जाना चाहिदा है जां नहीं उलझी ताणी बणिया बैठा है। 90वें दहाके दौरान जिन्हां ने जुल्म सदमे सदमे सहे उन्हां दी अमुक पीड़ दा की बने जिन्हां ने जुल्म कीते उन्हां दी आजादी अते लगातार वध रही सत्ता शक्ति दा कोई की करे। इन्हां सवालां दा नबेड़ा बाकी है ते असीं 84 नूं भुल जाण जां छेड़े ना जाण दीआं गल्लां करन लग पए हां। एक चिंतक का कथन है अंग्रेजी की दो लाइनां दी कोट है। फॉर द सर्वाइवर हू चूजेस टू टेस्टिफाई इट इज क्लीयर हिज ड्यूटी इज टू विटनेस फॉर द डेड एंड लिविंग टू फॉरगेट वुड बी नॉट ओनली डेंजरस बट ऑफेंसिव टू रिग्रेट द डेड वुड बी अकिन टू किलिंग देम ए सेकंड टाइम। जिनी देर सवाल खड़े हैं 84 नूं भुलाया नहीं जा सकता। संकटां सदमियां तों अखां मीट लैण नाल उन्हां दा असर खत्म नहीं हुंदे सगों पक्के होंगे ने। दोहराओ की संभावना कायम होंगी है। वर्तमान से बीते रहे साए असरअंदाज हो लगते हैं। सन 84 पंजाबी बंदे नूं प्राप्त अजिहे घटनाक्रम के रूप में देखा जाना चाहिए है जिसके हवाले वह किनिया सारिया अणसुलझियां ताणियां नूं चिंतनी सरोकारा का हिस्सा बना सकता है। यह धर्म निरपेक्षता की उस प्रभावशाली मिथ नूं समझण विच यह मैं गल कर ली। इस दे हवाले नाल सिख विरसे दी उस कदर नूं मुड़ तो समझिया ते सुरजीत कीता जा सकदा जिस विच मीरी अते पीरी सच शक्ति अते जीवन इक सांझी तंत विच प्रोए हुंदे प्रोए हों। प्रोफेसर भुपिंदर सिंह एक बेहद अहम लेख विच सिख विरसे दी इस कदर नूं संभव बनाउण लई सुझाउंदे हन कि सिख सत्ता नूं केवल अपने लई ना चाहुण। इस तरह करन नाल संप्रदायिकता दा ही स्थापन होवेगा सगों एक अजिहे राज दी मंग कर जिस विच सत्ता केंद्र राज ते जन सधारण लुकाई विच समान रूप विच वरते। इस तरह होना ही असल विच उन्हां अनुसार स्वराज जां असल खालसा राज है। स्वराज जां असल खालसा राज दी स्थापती असीं कर सकांगे जां नहीं इस दा कोई पक्का पता नहीं पर इन्ना पक्का जरूर है कि जे इस राज दी गल करांगे तां हिंसा नाल भरिया भूत वर्तमान नूं मुड़ तों हिंसक नहीं कर सकेगा। सिख डायस्पोरे ने कुछ एक अपवादां नूं छड्ड के इंटरनेट अते होर माध्यम राहीं संकटमय भूत नूं चिंतन दा हिस्सा बना के बेशक राज नूं तां सिरजिया नहीं पर इस हवाले उसने अपने वर्तमान नूं हिंसा मुक्त अते शक्तिशाली करन दा वल जरूर सिख लिया है। इस वल असीं इधरले पंजाबियां ने हाले सिखना है। शुक्रिया।